Hello, listening friends. सुनन वाले दोस्तों सलाम। It is a special joy and delight for us to know that you are listening to this program. ਸਾਡੇ ਵਾਸਤੇ ਖਾਸ ਖੁਸ਼ੀ ਤੇ ਸ਼ਾਦਮਾਨੀ ਦੀ ਗੱਲ ਇਹ ਵੇ ਕਿ ਤੁਸੀਂ ਸਾਡਾ ਪ੍ਰੋਗਰਾਮ ਸੁਣ ਰਹੇ ਹੋ। And that is why we love it when you write to us and let us know how you feel and how God is blessing you through these programs. ਇਹੋ ਹੀ ਵਜ੍ਹਾ ਹੈ ਕਿ ਜਦੋਂ ਤੁਸੀਂ ਸਾਨੂੰ ਖਤ ਲਿਖਦੇ ਹੋ ਤੇ ਸਾਨੂੰ ਚੰਗਾ ਲੱਗਦਾ ਹੈ ਤੇ ਸਾਨੂੰ ਪਤਾ ਲੱਗਦਾ ਹੈ ਕਿ ਤੁਸੀਂ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ ਤੇ ਖੁਦਾ ਇਹਨਾਂ ਪ੍ਰੋਗਰਾਮਾਂ ਦੇ ਜ਼ਰੀਏ ਤੁਹਾਨੂੰ ਕਿਸ ਤਰ੍ਹਾਂ ਬਰਕਤ ਦੇ ਰਿਹਾ ਹੈ। We are in the midst of a series of messages from 2 Kings. ਅਸੀਂ ਦੂਸਰੇ ਸਲਾਤੀਨ ਦੇ ਪੈਗਾਮਾਂ ਦੇ ਸਿਲਸਿਲਿਆਂ ਦੇ ਅੱਧ ਵਿੱਚ ਪਹੁੰਚ ਗਏ ਹਾਂ। And specifically we have been looking at chapter 5 verses 1 to 15. ਤੇ ਖਾਸ ਤੌਰ ਤੇ ਅਸੀਂ ਦੂਸਰਾ ਸਲਾਤੀਨ ਉਹਦੇ 5ਵੇਂ ਬਾਬ ਦੀ ਪਹਿਲੀ ਆਇਤ ਤੋਂ 15ਵੀਂ ਆਇਤ ਨੂੰ ਵੇਖ ਰਹੇ ਹਾਂ। In our last broadcast, I promised to tell you how one of the greatest Syrian generals experienced the blessings of surrender. ਪਿਛਲੇ ਪ੍ਰੋਗਰਾਮ ਵਿੱਚ ਮੈਂ ਤੁਹਾਡੇ ਨਾਲ ਦੱਸਣ ਦਾ ਵਾਅਦਾ ਕੀਤਾ ਸੀ ਕਿ ਕਿਸ ਤਰ੍ਹਾਂ ਆਰਾਮੀਆਂ ਦੇ ਸਭ ਤੋਂ ਵੱਡੇ ਜਰਨੈਲਾਂ ਵਿੱਚੋਂ ਇੱਕ ਨੇ ਦਸਤਬਰਦਾਰੀ ਦੀ ਬਰਕਤਾਂ ਦਾ ਤਜਰਬਾ ਕੀਤਾ। Last time, also we read the passage in 2 Kings 5, 1 to 15. ਪਿਛਲੀ ਵਾਰੀ ਅਸਾਂ ਦੂਸਰੇ ਸਲਾਤੀਨ ਦੇ 5ਵੇਂ ਬਾਬ ਦੀ ਪਹਿਲੀ ਤੋਂ 15ਵੀਂ ਆਇਤ ਤੱਕ ਪੜ੍ਹਿਆ ਸੀ। Now I want you to imagine Naaman, the great general. ਹੁਣ ਜ਼ਰਾ ਨੁਮਾਨ ਜੈ ਵੱਡੇ ਜਰਨੈਲ ਦੇ ਬਾਰੇ ਸੋਚੋ। A war hero and a champion of the ancient Syrian army. ਉਹ ਇੱਕ ਜੰਗੀ ਬਹਾਦਰ ਤੇ ਕਦੀਮ ਆਰਾਮੀ ਫੌਜ ਦਾ ਹੀਰੋ ਸੀ। However, he was struck with the dreaded leprosy which turned his life into misery. ਫਿਰ ਵੀ ਉਹਨੂੰ ਇੱਕ ਖੌਫਨਾਕ ਤੇ ਮੋਹਲਕ ਬਿਮਾਰੀ ਕੋੜ ਲੱਗ ਗਈ ਸੀ ਜਿਨੇ ਉਹਦੀ ਜ਼ਿੰਦਗੀ ਮੁਸੀਬਤ ਵਿੱਚ ਪਾਈ ਸੀ। He probably would gladly give all of his wealth. ਗਾਲਬਨ ਉਹ ਬੜੀ ਖੁਸ਼ੀ ਨਾਲ ਇਸ ਬਿਮਾਰੀ ਤੋਂ ਛੁਟਕਾਰੇ ਲਈ ਆਪਣੀ ਸਾਰੀ ਦੌਲਤ ਦੇ ਦਿੰਦਾ। He probably would gladly give up all of his medals and all of his possessions. ਗਾਲਬਨ ਉਹ ਆਪਣੇ ਸਾਰੇ ਤਮਗੇ ਤੇ ਮਲਕੀਅਤ ਵੀ ਦੇਣ ਤੇ ਰਾਜ਼ੀ ਹੋ ਜਾਂਦਾ। Just for one day, free from pain and agony. ਦੁੱਖ ਤੇ ਅਜ਼ੀਅਤ ਤੋਂ ਸਿਰਫ ਇੱਕ ਦਿਨ ਦੀ ਆਜ਼ਾਦੀ ਵਾਸਤੇ। Who was there to witness to the general? ਜਰਨੈਲ ਦੇ ਕੋਲ ਗਵਾਹੀ ਵਾਸਤੇ ਕੌਣ ਸੀ? It was not the important men of his time. ਉਹਦੇ ਕੋਲ ਕੋਈ ਉਸ ਜ਼ਮਾਨੇ ਦਾ ਅਹਿਮ ਮਰਦ ਨਹੀਂ ਸੀ। Nor were the other officers. ਨਾ ਹੀ ਕੋਈ ਦੂਜੇ ਅਫਸਰ ਸਨ। But it was a little Hebrew girl who was taken captive. ਪਰ ਇਹ ਇੱਕ ਇਬਰਾਨੀ ਕੁੜੀ ਸੀ ਜਿਹੜੀ ਕੈਦੀ ਬਣਾ ਲਈ ਗਈ ਸੀ। It was a little slave girl who witnessed to the general. ਇਹ ਇੱਕ ਛੋਟੀ ਗੁਲਾਮ ਕੁੜੀ ਸੀ ਜਿਨੇ ਜਰਨੈਲ ਨੂੰ ਗਵਾਹੀ ਦਿੱਤੀ। In verse 3 of 2 Kings 5, ਦੂਸਰੇ ਸਲਾਤੀਨ ਦੇ 5ਵੇਂ ਬਾਬ ਦੀ ਤੀਸਰੀ ਆਇਤ ਵਿੱਚ listen to what the little girl said to Naaman's wife. ਸੁਣੋ ਉਸ ਛੋਟੀ ਕੁੜੀ ਨੇ ਜਰਨੈਲ ਦੀ ਬੀਵੀ ਨੂੰ ਕੀ ਕਿਹਾ। If only my master would see the prophet who is in Samaria, he would cure him of his leprosy. ਜੇ ਮੇਰਾ ਮਾਲਕ ਉਸ ਨਬੀ ਨੂੰ ਮਿਲੇ ਜਿਹੜਾ ਸਾਮਰੀਆ ਵਿੱਚ ਹੈ ਤੇ ਉਹ ਉਹਦੇ ਕੋੜ ਤੋਂ ਉਹਨੂੰ ਸ਼ਿਫਾ ਦੇਵੇਗਾ। My listening friends, please listen carefully. ਮੇਰੇ ਸੁਣਨ ਵਾਲੇ ਦੋਸਤੋ ਮਿਹਰਬਾਨੀ ਕਰਕੇ ਧਿਆਨ ਨਾਲ ਮੇਰੀ ਗੱਲ ਸੁਣੋ। Don't be intimidated about your witnessing. ਆਪਣੀ ਗਵਾਹੀ ਦੇ ਬਾਰੇ ਨਾ ਡਰੋ। Do not worry if the person is older or younger than you. ਘਬਰਾਓ ਨਹੀਂ ਜੇ ਬੰਦਾ ਤੁਹਾਡੇ ਨਾਲੋਂ ਉਮਰ ਜਾਂ ਉਹਦੇ ਵਿੱਚ ਵੱਡਾ ਜਾਂ ਛੋਟਾ ਹੈ। Why? ਕਿਉਂ? If you speak to them with respect, ਅਗਰ ਤੁਸੀਂ ਉਹਨਾਂ ਨਾਲ ਇੱਜ਼ਤ ਨਾਲ ਬੋਲੋਗੇ, they want to know how to be free from sin and guilt. ਉਹ ਜਾਣਨਾ ਚਾਹਣਗੇ ਕਿ ਗੁਨਾਹ ਤੇ ਖਤਾ ਕੋਲੋਂ ਕਿਸ ਤਰ੍ਹਾਂ ਆਜ਼ਾਦ ਹੋ ਸਕਦੇ ਨੇ। They want to be free from spiritual leprosy. ਉਹ ਰੂਹਾਨੀ ਕੋੜ ਤੋਂ ਆਜ਼ਾਦ ਹੋਣਾ ਚਾਹੁੰਦੇ ਨੇ। Don't be intimidated by them or by their high position. ਉਹਨਾਂ ਦੇ ਵੱਡੇ ਅਹੁਦਿਆਂ ਕੋਲੋਂ ਜਾਂ ਉਹਨਾਂ ਕੋਲੋਂ ਨਾ ਡਰੋ। They are crying on the inside. ਉਹ ਅੰਦਰੋਂ ਰੋ ਰਹੇ ਹੁੰਦੇ ਨੇ। They are hiding behind philosophical masks. ਉਹ ਆਪਣੇ ਫਲਸਫਿਆਨਾ ਨਕਾਬ ਦੇ ਪਿੱਛੇ ਛੁਪੇ ਹੋਏ ਹੁੰਦੇ ਨੇ। And yet they are desperately lost and long to know the way. ਉਹ ਬੁਰੀ ਤਰ੍ਹਾਂ ਗਵਾਚੇ ਹੋਏ ਹੁੰਦੇ ਨੇ ਤੇ ਰਸਤਾ ਜਾਣਨ ਦੀ ਖਾਸ਼ ਰੱਖਦੇ ਨੇ। They are desperately sick and long to find a cure. ਉਹ ਬੜੀ ਬੁਰੀ ਤਰ੍ਹਾਂ ਬਿਮਾਰ ਹੁੰਦੇ ਨੇ ਤੇ ਇਲਾਜ ਲੱਭਣ ਦੇ ਖਾਸ਼ਮੰਦ ਹੁੰਦੇ ਨੇ। This little girl had confidence. ਇਸ ਛੋਟੀ ਕੁੜੀ ਨੂੰ ਇਤਮਾਦ ਸੀ।
Not in Elisha, but in the God of Elisha. ਅਲੀਸ਼ਾ ਤੇ ਨਹੀਂ ਬਲਕਿ ਅਲੀਸ਼ਾ ਦੇ ਖੁਦਾ ਤੇ। This little girl had assurance in the Yahweh Rapha. ਇਸ ਛੋਟੀ ਕੁੜੀ ਨੂੰ ਯਹੋਵਾ ਰਾਫੇ ਤੇ ਯਾਨੀ ਸ਼ਿਫਾ ਦੇਣ ਵਾਲੇ ਖੁਦਾ ਤੇ ਯਕੀਨ ਸੀ। The God that heals. ਉਹ ਖੁਦਾ ਜਿਹੜਾ ਸ਼ਿਫਾ ਦਿੰਦਾ ਹੈ। And she had to testify to her God. ਤੇ ਉਹਨੂੰ ਆਪਣੇ ਖੁਦਾ ਦੀ ਗਵਾਹੀ ਦੇਣੀ ਪਈ। The general may have been intimidating in his uniform, ਉਹ ਜਰਨੈਲ ਹੋ ਸਕਦਾ ਹੈ ਆਪਣੀ ਵਰਦੀ ਵਿੱਚ ਡਰ ਰਿਹਾ ਹੋਵੇ, but she probably watched the agony on his face. ਲੇਕਿਨ ਉਸ ਕੁੜੀ ਨੇ ਗਾਲਬਨ ਉਹਦੇ ਚਿਹਰੇ ਉੱਤੇ ਉਸ ਅਜ਼ੀਅਤ ਨੂੰ ਵੇਖ ਲਿਆ ਸੀ। The general may have looked impressive with all the guards around him, ਜਰਨੈਲ ਹੋ ਸਕਦਾ ਹੈ ਕਿ ਆਪਣੇ ਆਲੇ ਦੁਆਲੇ ਖਲੋਤੇ ਮੁਹਾਫਜ਼ਾਂ ਨਾਲ ਬੜਾ ਬਾਅਸਰ ਨਜ਼ਰ ਆਉਂਦਾ ਹੋਵੇ, but she knew that when he was alone, he could not lie down because the physical pain was too great. ਪਰ ਉਹ ਜਾਣਦੀ ਸੀ ਕਿ ਜਦੋਂ ਕੱਲਾ ਹੁੰਦਾ ਹੈ ਤੇ ਆਪਣੇ ਬਦਨੀ ਦਰਦ ਦੀ ਵਜ੍ਹਾ ਨਾਲ ਲੇਟ ਵੀ ਨਹੀਂ ਸਕਦਾ। So she witnessed to him. ਇਸ ਲਈ ਉਹਨੇ ਉਹਨੂੰ ਆਪਣੀ ਗਵਾਹੀ ਦਿੱਤੀ। She could have said, "Why should I bother? ਉਹ ਕਹਿ ਸਕਦੀ ਸੀ, ਮੈਨੂੰ ਕਿਉਂ ਫਿਕਰ ਕਰਨੀ ਚਾਹੀਦੀ ਹੈ? I should take care of myself." ਮੈਨੂੰ ਆਪਣੀ ਫਿਕਰ ਕਰਨੀ ਚਾਹੀਦੀ ਹੈ। She could have said, "I have problems of my own. ਉਹ ਕਹਿ ਸਕਦੀ ਸੀ, ਮੇਰੀਆਂ ਆਪਣੀਆਂ ਫਿਕਰਾਂ ਨੇ। I am captive in a foreign land. ਮੈਂ ਇੱਕ ਗੈਰ ਮੁਲਕ ਵਿੱਚ ਕੈਦੀ ਹਾਂ। I have been snatched from my family." ਮੈਨੂੰ ਤੇ ਮੇਰੇ ਖਾਨਦਾਨ ਦੇ ਕੋਲੋਂ ਖੋਇਆ ਗਿਆ ਹੈ। She could have said, ਉਹ ਕਹਿ ਸਕਦੀ ਸੀ, "Why should I help him? ਮੈਂ ਉਹਦੀ ਕਿਉਂ ਮਦਦ ਕਰਾਂ? After all, it was his army that pulled me away from my parents and sold me into slavery." ਆਖਰਕਾਰ ਇਹਦੀ ਫੌਜ ਸੀ ਜਿਹੜੀ ਮੇਰੇ ਮਾਪਿਆਂ ਕੋਲੋਂ ਮੈਨੂੰ ਖੋਹ ਲਿਆਈ ਤੇ ਮੈਨੂੰ ਗੁਲਾਮੀ ਵਿੱਚ ਵੇਚ ਦਿੱਤਾ। He deserves every bit of agony that he has got. ਜਿਹੜੀ ਅਜ਼ੀਅਤ ਉਹ ਬਰਦਾਸ਼ਤ ਕਰ ਰਿਹਾ ਹੈ ਇਹ ਇਹਦਾ ਹੱਕ ਹੈ। Oh, but she didn't do that. ਓਹੋ, ਪਰ ਉਹਨੇ ਇਸ ਤਰ੍ਹਾਂ ਨਹੀਂ ਕੀਤਾ। Her thoughts were not focused on herself. ਉਹਦੇ ਖਿਆਲ ਉਹਦੇ ਆਪਣੇ ਉੱਤੇ ਜਮੇ ਹੋਏ ਨਹੀਂ ਸਨ। Her life was not focused upon her circumstances. ਉਹਦੀ ਜ਼ਿੰਦਗੀ ਉਹਦੇ ਆਪਣੇ ਹਾਲਾਤ ਤੇ ਲੱਗੀ ਹੋਈ ਨਹੀਂ ਸੀ। My friends, believe me, ਮੇਰੇ ਦੋਸਤੋ, ਮੇਰਾ ਯਕੀਨ ਕਰੋ, the moment you begin to focus on yourself, ਉਹ ਵਕਤ ਜਦੋਂ ਤੁਸੀਂ ਆਪਣੇ ਆਪ ਤੇ ਨਜ਼ਰਾਂ ਲਾ ਲੈਂਦੇ ਹੋ, you will be the most miserable person alive. ਤੁਸੀਂ ਆਪਣੀ ਜ਼ਿੰਦਗੀ ਵਿੱਚ ਬਹੁਤ ਜ਼ਿਆਦਾ ਤਕਲੀਫ ਜ਼ਦਾ ਇਨਸਾਨ ਬਣ ਜਾਂਦੇ ਹੋ। So the young girl witnessed to her God in the midst of her slavery. ਪਰ ਉਸ ਜਵਾਨ ਕੁੜੀ ਨੇ ਆਪਣੀ ਗੁਲਾਮੀ ਵਿੱਚ ਆਪਣੇ ਖੁਦਾ ਦੀ ਗਵਾਹੀ ਦਿੱਤੀ। She witnessed in the midst of her own pain. ਉਹਨੇ ਆਪਣੇ ਦੁੱਖ ਵਿੱਚ ਗਵਾਹੀ ਦਿੱਤੀ। And finally, Naaman goes to Samaria with the appropriate letters and recommendations from the king. ਆਖਰਕਾਰ ਨੁਮਾਨ ਬਾਦਸ਼ਾਹ ਕੋਲੋਂ ਮਨਾਸਬ ਖਤ ਤੇ ਸਿਫਾਰਸ਼ਾਂ ਲੈ ਕੇ ਸਾਮਰੀਆ ਵੱਲ ਟੁਰ ਪੈਂਦਾ ਹੈ। But he also brings something else with him. ਲੇਕਿਨ ਉਹ ਕੁਝ ਹੋਰ ਵੀ ਆਪਣੇ ਨਾਲ ਲੈ ਕੇ ਆਉਂਦਾ ਹੈ। He comes loaded with silver and gold and expensive gifts of all kinds. ਉਹ ਚਾਂਦੀ, ਸੋਨੇ ਤੇ ਹਰ ਤਰ੍ਹਾਂ ਦੇ ਤੋਹਫਿਆਂ ਨਾਲ ਲੱਦਿਆ ਫੰਦਿਆ ਆਂਦਾ ਹੈ। He thought he could buy his healing. ਉਹਦਾ ਖਿਆਲ ਸੀ ਕਿ ਉਹ ਆਪਣੀ ਸ਼ਿਫਾ ਨੂੰ ਖਰੀਦ ਸਕਦਾ ਹੈ। But instead of going to the man of God, ਤੇ ਬਜਾਏ ਮਰਦੇ ਖੁਦਾ ਕੋਲ ਜਾਣ ਦੇ, he ended up at the door of the king of Israel. ਉਹਨੇ ਇਸਰਾਇਲ ਦੇ ਬਾਦਸ਼ਾਹ ਦੇ ਦਰਵਾਜ਼ੇ ਉੱਤੇ ਸਫ਼ਰ ਖਤਮ ਕੀਤਾ। The king of Israel rips his clothes off and he thinks that this is a trick designed by the Syrian king to pick a fight with him. ਇਸਰਾਇਲ ਦਾ ਬਾਦਸ਼ਾਹ ਆਪਣੇ ਕੱਪੜੇ ਪਾੜ ਲੈਂਦਾ ਹੈ ਤੇ ਸੋਚਦਾ ਹੈ ਕਿ ਅਰਾਮੀ ਬਾਦਸ਼ਾਹ ਵੱਲੋਂ ਉਹਦੇ ਨਾਲ ਲੜਾਈ ਦਾ ਇਹ ਇੱਕ ਨਵਾਂ ਤਰੀਕਾਕਾਰ ਹੈ। In verse 8 of 2 Kings 5, ਦੂਜੇ ਸਲਾਤੀਨ ਦੇ 5ਵੇਂ ਬਾਬ ਦੀ 8ਵੀਂ ਆਇਤ ਵਿੱਚ Elisha hears of what has happened and he sends a word to the king of Israel saying, ਜੋ ਕੁਝ ਹੋ ਚੁੱਕਿਆ ਹੁੰਦਾ ਹੈ ਅਲੀਸ਼ਾ ਸੁਣਦਾ ਹੈ ਤੇ ਉਹ ਇਸਰਾਇਲ ਦੇ ਬਾਦਸ਼ਾਹ ਨੂੰ ਸੁਣਾ ਘੱਲਦਾ ਹੈ। how they went to the wrong address. ਕਿ ਉਹ ਗਲਤ ਪਤੇ ਤੇ ਕਿਵੇਂ ਚਲੇ ਗਏ ਨੇ। Had they known what a thorough secular humanist king you are of this religious nation, ਜੇ ਉਹਨਾਂ ਨੂੰ ਪਤਾ ਹੁੰਦਾ ਕਿ ਇਸ ਦੀਨੀ ਕੌਮ ਦਾ ਤੂੰ ਕਿੰਨਾ ਬੇਦੀਨ ਬਾਦਸ਼ਾਹ ਹੈ ਤੇ ਉਹ ਕਦੀ ਵੀ ਤੇਰੇ ਕੋਲ ਨਾ ਜਾਂਦੇ। they would never have gone to you. ਉਹ ਕਦੀ ਵੀ ਤੇਰੇ ਕੋਲ ਨਾ ਜਾਂਦੇ। Send them to me.
ਇਹਨਾਂ ਨੂੰ ਮੇਰੇ ਕੋਲ ਭੇਜ ਦੇ। I will show you and them that there is a prophet in Israel. ਤੈਨੂੰ ਤੇ ਇਹਨਾਂ ਨੂੰ ਮੈਂ ਵਿਖਾਵਾਂਗਾ ਕਿ ਇਸਰਾਇਲ ਵਿੱਚ ਇੱਕ ਨਬੀ ਹੈ। So in verse 9, ਤਦ 9ਵੀਂ ਆਇਤ ਵਿੱਚ the entire impressive procession of generals and chariots and servants land on the doorstep of Elijah's house. ਜਰਨੈਲਾਂ ਦਾ ਸਾਰਾ ਅਸਰ ਪੈਦਾ ਕਰਨੇ ਵਾਲਾ ਜਲੂਸ ਤੇ ਰੱਥ ਤੇ ਨੌਕਰ ਅਲੀਸ਼ਾ ਨਬੀ ਦੇ ਦਰਵਾਜ਼ੇ ਤੇ ਆ ਜਾਂਦੇ ਨੇ। You would think that Elisha would have been at the door welcoming them. ਤੁਸੀਂ ਖਿਆਲ ਕਰੋਗੇ ਕਿ ਅਲੀਸ਼ਾ ਉਹਨਾਂ ਦੇ ਇਸਤਕਬਾਲ ਵਾਸਤੇ ਦਰਵਾਜ਼ੇ ਤੇ ਆਇਆ ਹੋਵੇਗਾ। You would think that he would have invited the most important members of the group into his house. ਤੁਸੀਂ ਖਿਆਲ ਕਰੋਗੇ ਕਿ ਉਹਨੇ ਆਪਣੇ ਗਰੁੱਪ ਦੇ ਸਭ ਤੋਂ ਅਹਿਮ ਬੰਦਿਆਂ ਨੂੰ ਆਪਣੇ ਘਰ ਵਿੱਚ ਆਉਣ ਦੀ ਦਾਵਤ ਦਿੱਤੀ ਹੋਵੇਗੀ। You would think that he would have brought together all the local ministers and all dressed up in their best to meet this great hero. ਤੁਹਾਡਾ ਖਿਆਲ ਹੋਏਗਾ ਕਿ ਉਹਨੇ ਆਸੇ-ਪਾਸੇ ਦੇ ਸਾਰੇ ਵਜ਼ੀਰਾਂ ਨੂੰ ਇਕੱਠਿਆ ਕਰ ਲਿਆ ਹੋਵੇਗਾ ਜਿਨ੍ਹਾਂ ਬਹੁਤ ਸੋਹਣੇ ਕੱਪੜੇ ਪਾਏ ਹੋਣਗੇ ਤਾਂ ਕਿ ਉਹ ਇਸ ਵੱਡੇ ਹੀਰੋ ਨੂੰ ਮਿਲ ਸਕਣ। But he did not. ਪਰ ਅਲੀਸ਼ਾ ਨੇ ਇਸ ਤਰ੍ਹਾਂ ਨਹੀਂ ਕੀਤਾ। God's man is not impressed with what impresses the world. ਖੁਦਾ ਦਾ ਬੰਦਾ ਉਹਨਾਂ ਚੀਜ਼ਾਂ ਨਾਲ ਮੁਤਾਸਰ ਨਹੀਂ ਹੁੰਦਾ ਜਿਨ੍ਹਾਂ ਨਾਲ ਦੁਨੀਆ ਮੁਤਾਸਰ ਹੁੰਦੀ ਹੈ। Naaman, on the other hand, expected at least a warm welcome. ਦੂਜੇ ਪਾਸੇ ਨੁਮਾਨ ਨੂੰ ਤੋਕੋ ਸੀ ਕਿ ਬੜਾ ਗਰਮਜੋਸ਼ੀ ਨਾਲ ਇਸਤਕਬਾਲ ਹੋਏਗਾ। However, Naaman's expectations get shattered. ਫਿਰ ਵੀ ਨੁਮਾਨ ਦੀ ਤੋਕਵਾਤ ਟੁੱਟ ਗਈਆਂ। Elisha sends a message to the great general. ਅਲੀਸ਼ਾ ਨੇ ਉਸ ਵੱਡੇ ਜਰਨੈਲ ਨੂੰ ਪੈਗਾਮ ਭੇਜਿਆ। Go wash yourself 7 times in the Jordan, and your flesh will be restored, and you will be cleansed. ਜਾ ਦਰਿਆ ਯਰਦਨ ਵਿੱਚ 7 ਗੋਤੇ ਮਾਰ ਤਾਂ ਕਿ ਤੇਰਾ ਬਦਨ ਠੀਕ ਹੋ ਜਾਏ ਤੇ ਤੂੰ ਪਾਕ ਸਾਫ਼ ਹੋ ਜਾਏਗਾ। Please try to imagine Naaman's reaction. ਮਿਹਰਬਾਨੀ ਕਰਕੇ ਨੁਮਾਨ ਦੇ ਰੱਦੇ ਅਮਲ ਦੇ ਬਾਰੇ ਸੋਚੋ। Go to the river Jordan? ਦਰਿਆ ਯਰਦਨ ਤੇ ਜਾ। What kind of a fool does he think I am? ਉਹ ਸੋਚਦਾ ਹੈ ਮੈਂ ਕਿਸ ਤਰ੍ਹਾਂ ਦਾ ਬੇਵਕੂਫ ਹਾਂ। Who does he think he is? ਉਹ ਕੀ ਸੋਚਦਾ ਹੈ ਕਿ ਉਹ ਖੁਦ ਕੀ ਹੈ। Does he know who I am? ਕੀ ਉਹਨੂੰ ਪਤਾ ਹੈ ਕਿ ਮੈਂ ਕੌਣ ਹਾਂ। In verses 11 and 12, you actually can feel the fire coming out of Naaman's nostrils. 11ਵੀਂ ਤੇ 12ਵੀਂ ਆਇਤ ਵਿੱਚ ਤੁਸੀਂ ਸਹੀ ਤੌਰ ਤੇ ਮਹਿਸੂਸ ਕਰ ਸਕਦੇ ਹੋ ਕਿ ਨੁਮਾਨ ਦੇ ਨਥਨਿਆਂ ਵਿੱਚੋਂ ਅੱਗ ਨਿਕਲ ਰਹੀ ਹੋਏਗੀ। He was sizzling and was hopping mad. ਉਹ ਸੂੰ ਕਰਦਾ ਤੇ ਪਾਗਲਾਂ ਵਾਂਗਰੂ ਟੱਪ ਰਿਹਾ ਹੋਏਗਾ। Why? ਕਿਉਂ? His expectations were not met. ਉਹਦੀਆਂ ਤੋਕਵਾਤ ਉਹਨੂੰ ਨਹੀਂ ਮਿਲੀਆਂ। His expectations were not fulfilled. ਉਹਦੀ ਤੋਕਵਾਤ ਪੂਰੀਆਂ ਨਹੀਂ ਹੋਈਆਂ ਸਨ। Listen to what he said. ਸੁਣੋ ਉਹਨੇ ਕੀ ਕਿਹਾ। I thought he would come out and lay hands on the spots and call upon the name of his God and I would be healed. ਮੇਰਾ ਖਿਆਲ ਸੀ ਕਿ ਉਹ ਬਾਹਰ ਆਏਗਾ ਤੇ ਦਾਗਾਂ ਤੇ ਆਪਣਾ ਹੱਥ ਰੱਖੇਗਾ ਤੇ ਖੁਦਾ ਦਾ ਨਾਂ ਲਵੇਗਾ ਤੇ ਮੈਂ ਸ਼ਿਫਾ ਪਾਵਾਂਗਾ। Furthermore, we have 2 of the best rivers in the world flowing through Damascus. ਇਹਦੇ ਇਲਾਵਾ ਸਾਡੇ ਕੋਲ ਦਮਿਸ਼ਕ ਵਿੱਚੋਂ ਵਗਣ ਵਾਲੇ ਦੁਨੀਆ ਦੇ 2 ਬਿਹਤਰੀਨ ਦਰਿਆ ਨੇ। They are clean rivers. They are flowing rivers. ਉਹ ਸਾਫ਼ ਦਰਿਆ ਨੇ ਤੇ ਸਾਰਾ ਸਾਲ ਵਗਦੇ ਰਹਿੰਦੇ ਨੇ। Why does Elisha send me to that dirty, filthy Jordan River? ਅਲੀਸ਼ਾ ਮੈਨੂੰ ਉਸ ਗੰਦੇ ਗਲੀਜ਼ ਯਰਦਨ ਦਰਿਆ ਤੇ ਕਿਉਂ ਭੇਜਦਾ ਹੈ? In a fit of rage, he commands his procession to head back to Syria. ਗੁੱਸੇ ਵਿੱਚ ਉਹ ਆਪਣੇ ਜਲੂਸ ਨੂੰ ਵਾਪਸ ਆਰਾਮ ਵੱਲ ਜਾਣ ਦਾ ਹੁਕਮ ਦਿੰਦਾ ਹੈ। Some people treat God like a bellhop. ਕੁਝ ਲੋਕ ਖੁਦਾ ਨੂੰ ਘੰਟੀ ਦੀ ਆਵਾਜ਼ ਤੇ ਆਉਣ ਵਾਲਾ ਨੌਕਰ ਸਮਝਦੇ ਨੇ। They think that God is there to do whatever they ask him to do. ਉਹ ਖਿਆਲ ਕਰਦੇ ਨੇ ਕਿ ਖੁਦਾ ਉੱਥੇ ਵੇ ਤੇ ਉਹ ਕੁਝ ਕਰੇਗਾ ਜੋ ਕੁਝ ਉਹ ਕਹਿਣਗੇ। They get shattered and devastated and angry with God. ਉਹ ਪਰੇਸ਼ਾਨ ਤੇ ਵਿਰਾਨ ਹੋ ਜਾਂਦੇ ਨੇ ਤੇ ਖੁਦਾ ਨਾਲ ਗੁੱਸੇ ਹੋ ਜਾਂਦੇ ਨੇ। Why? ਕਿਉਂ? Because they don't get what they want when they want it and how they want it. ਕਿਉਂਕਿ ਜੋ ਉਹ ਚਾਹੁੰਦੇ ਨੇ ਉਹ ਉਹਨਾਂ ਨੂੰ ਨਹੀਂ ਮਿਲਦਾ ਜਦੋਂ ਉਹ ਚਾਹੁੰਦੇ ਨੇ ਤੇ ਜਿਸ ਤਰ੍ਹਾਂ ਉਹ ਚਾਹੁੰਦੇ ਨੇ। You and I know angry and bitter people all around us. ਮੈਂ ਤੇ ਤੁਸੀਂ ਆਪਣੇ ਆਲੇ ਦੁਆਲੇ ਤਲਖ ਤੇ ਗੁੱਸੇ ਵਾਲੇ ਲੋਕਾਂ ਨੂੰ ਜਾਣਦੇ ਆ।
They are angry because they expected God to do something for them and God did not do it the way they asked for it. ਉਹ ਗੁੱਸੇ ਵਿੱਚ ਹੁੰਦੇ ਨੇ ਕਿਉਂ ਜੋ ਉਹ ਤੋਕੋ ਕਰਦੇ ਨੇ ਕਿ ਖੁਦਾ ਉਹਨਾਂ ਵਾਸਤੇ ਉਹ ਕੁਝ ਕਰੇਗਾ ਪਰ ਖੁਦਾ ਨੇ ਜਿਸ ਤਰ੍ਹਾਂ ਉਹ ਚਾਹੁੰਦੇ ਸਨ ਨਹੀਂ ਕੀਤਾ. Most likely it was because God knew that what they were asking for was not for their ultimate best. ਬਹੁਤ ਇਮਕਾਨ ਇਹ ਵੇ ਕਿ ਖੁਦਾ ਜਾਣਦਾ ਸੀ ਕਿ ਜਿਸ ਵਾਸਤੇ ਉਹ ਮੰਗ ਰਹੇ ਨੇ ਆਖਰਕਾਰ ਉਹਨਾਂ ਦੇ ਫਾਇਦੇ ਵਿੱਚ ਨਹੀਂ ਸੀ. God can see around the corner, but we can't. ਖੁਦਾ ਇੱਧਰ ਉੱਧਰ ਵੇਖ ਸਕਦਾ ਹੈ ਪਰ ਅਸੀਂ ਨਹੀਂ ਵੇਖ ਸਕਦੇ. In verse 13, 13ਵੀਂ ਆਇਤ ਵਿੱਚ Naaman's servants intervened and asked him to give it a try. ਨੁਮਾਨ ਦੇ ਨੌਕਰ ਵਿੱਚ ਪੈ ਜਾਂਦੇ ਨੇ ਤੇ ਉਹਨੂੰ ਇੱਕ ਵਾਰੀ ਕੋਸ਼ਿਸ਼ ਕਰਨ ਲਈ ਕਹਿੰਦੇ ਨੇ. They used logic and said to the general, ਉਹਨਾਂ ਨੇ ਮੰਤਕ ਇਸਤੇਮਾਲ ਕੀਤੀ ਤੇ ਜਰਨੈਲ ਨੂੰ ਕਿਹਾ, If he asked you to do some great things, would you have not done it? ਜੇ ਕੋਈ ਵੱਡੀ ਗੱਲ ਕਰਨ ਲਈ ਤੈਨੂੰ ਆਖਦਾ ਤੇ ਕੀ ਤੂੰ ਨਾ ਕਰਦਾ? When he acceded and he dipped into the Jordan River 7 times, he was healed. ਜਦੋਂ ਉਹ ਰਾਜ਼ੀ ਹੋ ਗਿਆ ਤੇ ਯਰਦਨ ਦਰਿਆ ਵਿੱਚ 7 ਗੋਤੇ ਮਾਰੇ ਤੇ ਉਹ ਸ਼ਿਫਾ ਪਾ ਗਿਆ. My listening friends, pay close attention to this point. ਮੇਰੇ ਸੁਣਨ ਵਾਲੇ ਦੋਸਤੋ ਇਸ ਨੁਕਤੇ ਤੇ ਗਹਿਰੀ ਤਵੱਜੋ ਦਿਓ. Naaman's healing was not in the water of Jordan. ਨੁਮਾਨ ਦੀ ਸ਼ਿਫਾ ਯਰਦਨ ਦੇ ਪਾਣੀ ਵਿੱਚ ਨਹੀਂ ਸੀ. Naaman's healing was not even in the words of Elisha. ਨੁਮਾਨ ਦੀ ਸ਼ਿਫਾ ਅਲੀਸ਼ਾ ਦੇ ਲਫ਼ਜ਼ਾਂ ਵਿੱਚ ਵੀ ਨਹੀਂ ਸੀ. Naaman's healing was in the trip to the Jordan River. ਨੁਮਾਨ ਦੀ ਸ਼ਿਫਾ ਦਰਿਆ ਯਰਦਨ ਵੱਲ ਸਫ਼ਰ ਵਿੱਚ ਨਹੀਂ ਸੀ. There is a blessing in surrender. ਸਪੁਰਦਾਰੀ ਵਿੱਚ ਬਰਕਤ ਹੁੰਦੀ ਹੈ. There is a miracle in obedience. ਫਰਮਾਬਰਦਾਰੀ ਵਿੱਚ ਮੌਜਜ਼ਾ ਹੁੰਦਾ ਹੈ. There is provision in submission. ਬਖਸ਼ਿਸ਼ ਅਤਾਤ ਵਿੱਚ ਹੈ. There is healing in yielding. ਸ਼ਿਫਾ ਅਤਾਤ ਵਿੱਚ ਹੈ. You know, I can imagine old Naaman angrily pounding the ground. ਮੈਂ ਬੁੱਢੇ ਨੁਮਾਨ ਨੂੰ ਗੁੱਸੇ ਨਾਲ ਜ਼ਮੀਨ ਨੂੰ ਪੀਂਦਿਆਂ ਵੇਖ ਸਕਣਾ ਵਾਂ. Then when he got to the river, he probably did not want to take his clothes off in front of his subordinates. ਤਦ ਜਦੋਂ ਦਰਿਆ ਤੇ ਪਹੁੰਚੇ ਤੇ ਗਲਬਨ ਉਹ ਨੌਕਰਾਂ ਸਾਹਮਣੇ ਆਪਣੇ ਕੱਪੜੇ ਨਹੀਂ ਸੀ ਲਾਣਾ ਚਾਹੁੰਦਾ. He was embarrassed about his grotesque skin. ਉਹ ਆਪਣੀ ਅਜੀਬ ਜਿਲਦ ਦੇ ਬਾਰੇ ਬੜਾ ਪਰੇਸ਼ਾਨ ਤੇ ਸ਼ਰਮਿੰਦਾ ਸੀ. I can also imagine when he finally dipped into the river the first time and then the second time. ਮੈਂ ਇਹ ਵੀ ਸੋਚ ਸਕਣਾ ਕਿ ਜਦੋਂ ਆਖਰਕਾਰ ਉਹਨੇ ਪਹਿਲੀ ਵਾਰੀ ਦਰਿਆ ਵਿੱਚ ਗੋਤਾ ਮਾਰਿਆ ਤੇ ਫਿਰ ਦੂਸਰੀ ਵਾਰੀ. And there was no noticeable improvement in his condition. ਤੇ ਉਹਦੀ ਹਾਲਤ ਵਿੱਚ ਕੋਈ ਨਮਾਇਆ ਤਬਦੀਲੀ ਨਹੀਂ ਸੀ. He probably was tempted to give up. ਗਲਬਨ ਛੱਡ ਦੇਣ ਦੀ ਅਜ਼ਮਾਇਸ਼ ਉਹਦੇ ਦਿਲ ਵਿੱਚ ਆਈ ਹੋਏਗੀ. He probably was thinking, this is all just a bit too crazy for me. ਉਹ ਸੋਚ ਰਿਹਾ ਸੀ ਕਿ ਇਹ ਸਭ ਕੁਝ ਮੇਰੇ ਨਜ਼ਦੀਕ ਪਾਗਲਪਨ ਹੈ. So he dipped a third, fourth, fifth, and sixth time, and still no change. ਤਦ ਉਹਨੇ ਤੀਸਰੀ, ਚੌਥੀ, ਪੰਜਵੀਂ ਤੇ ਛੇਵੀਂ ਵਾਰੀ ਗੋਤਾ ਮਾਰਿਆ ਤੇ ਫਿਰ ਵੀ ਕੋਈ ਤਬਦੀਲੀ ਨਹੀਂ ਸੀ. He probably thought to himself, ਉਹਨੇ ਗਲਬਨ ਆਪਣੇ ਦਿਲ ਵਿੱਚ ਸੋਚਿਆ ਹੋਏਗਾ, this is a hoax. ਇਹ ਮਹਿਜ਼ ਹਾਸਾ ਮਜ਼ਾਕ ਹੈ. I do not know what I'm doing here. ਮੈਨੂੰ ਨਹੀਂ ਪਤਾ ਮੈਂ ਇੱਥੇ ਕੀ ਕਰ ਰਿਹਾ. I must get out. ਮੈਨੂੰ ਬਾਹਰ ਨਿਕਲ ਜਾਣਾ ਚਾਹੀਦਾ. You know, most people would have abandoned this foolish venture probably right after the sixth time. ਤੁਹਾਨੂੰ ਪਤਾ ਹੈ ਬਹੁਤੇ ਲੋਕੀ ਗਲਬਨ 6ਵੀਂ ਵਾਰ ਦੇ ਬਾਅਦ ਇਸ ਅਹਿਮਕਾਨਾ ਕੰਮ ਨੂੰ ਛੱਡ ਦੇਣਗੇ. But Naaman knows that the prophet of God said 7 times. ਪਰ ਨੁਮਾਨ ਨੂੰ ਪਤਾ ਸੀ ਕਿ ਖੁਦਾ ਦੇ ਬੰਦੇ ਨੇ 7 ਵਾਰੀ ਆਖਿਆ ਹੈ. So when he dipped in the 7th time, his skin became as clean and as smooth as a baby's skin. ਤਦ ਫਿਰ ਜਦੋਂ ਉਹਨੇ 7ਵੀਂ ਵਾਰੀ ਗੋਤਾ ਮਾਰਿਆ ਤੇ ਉਹਦਾ ਜਿਸਮ ਇੰਨਾ ਸਾਫ਼ ਤੇ ਕੂਲਾ ਹੋ ਗਿਆ ਜਿਵੇਂ ਕਿਸੇ ਬੱਚੇ ਦਾ ਹੋਵੇ. Wow, can you imagine the excitement? ਵਾਹ ਜੀ ਵਾਹ, ਕੀ ਤੁਸੀਂ ਉਹਦੇ ਜੋਸ਼ ਦੇ ਬਾਰੇ ਸੋਚ ਸਕਦੇ ਹੋ? The God of Israel is for real. ਇਸਰਾਇਲ ਦਾ ਖੁਦਾ ਹਕੀਕੀ ਖੁਦਾ ਹੈ. The God of Israel is the God of power. ਇਸਰਾਇਲ ਦਾ ਖੁਦਾ ਕਾਦਰ ਖੁਦਾ ਹੈ. The God of Israel is the God of majesty.
ਇਸਰਾਇਲ ਦਾ ਖੁਦਾ ਸ਼ਾਨ ਵਾਲਾ ਖੁਦਾ ਹੈ। The God of Israel is the God of miracles. ਇਸਰਾਇਲ ਦਾ ਖੁਦਾ ਮੌਜਜ਼ਾਤ ਦਾ ਖੁਦਾ ਹੈ। The God of Israel is a great God and a mighty God. ਇਸਰਾਇਲ ਦਾ ਖੁਦਾ ਕੁਦਰਤ ਤੇ ਕੁਵਤ ਵਾਲਾ ਖੁਦਾ ਹੈ। My friend, let me ask you this. ਮੇਰੇ ਦੋਸਤ, ਇਜਾਜ਼ਤ ਹੋਵੇ ਤੇ ਤੁਹਾਡੇ ਕੋਲੋਂ ਪੁੱਛਾਂ, Do you know what is stopping the miracle in your life? ਕੀ ਤੁਹਾਨੂੰ ਪਤਾ ਹੈ ਕਿ ਤੁਹਾਡੀ ਜ਼ਿੰਦਗੀ ਨੂੰ ਮੌਜਜ਼ੇ ਤੋਂ ਕਿਹੜੀ ਚੀਜ਼ ਰੋਕ ਰਹੀ ਹੈ? It is whatever it is that God's finger is pointing out to you and saying, this one, give it to me. ਇਹ ਕੋਈ ਵੀ ਚੀਜ਼ ਹੈ ਜਿਹਦੇ ਵੱਲ ਖੁਦਾ ਦੀ ਉਂਗਲੀ ਇਸ਼ਾਰਾ ਕਰਕੇ ਕਹਿ ਰਹੀ ਹੈ, ਇਹ ਇੱਕ ਚੀਜ਼ ਹੈ, ਇਹ ਮੈਨੂੰ ਦੇ ਦੇ। God is saying to you, surrender it to me, repent of it. ਖੁਦਾ ਤੁਹਾਨੂੰ ਕਹਿ ਰਿਹਾ ਹੈ, ਇਹ ਮੇਰੇ ਹਵਾਲੇ ਕਰ ਦਿਓ ਤੇ ਇਹਨੂੰ ਛੱਡ ਦਿਓ। Will you surrender it to God today ਕੀ ਤੁਸੀਂ ਅੱਜ ਇਹ ਖੁਦਾ ਨੂੰ ਦੇ ਦਿਓਗੇ and begin to experience the miracle of God? ਤੇ ਅੱਜ ਹੀ ਖੁਦਾ ਦੇ ਮੌਜਜ਼ੇ ਦਾ ਤਜਰਬਾ ਸ਼ੁਰੂ ਕਰੋ। It is my prayer that you would say yes. ਇਹ ਮੇਰੀ ਦੁਆ ਹੈ ਕਿ ਤੁਸੀਂ ਕਹੋਗੇ ਹਾਂ। Until next time, I wish you God's richest blessing. ਅਗਲੀ ਵਾਰੀ ਤੱਕ ਖੁਦਾ ਤੁਹਾਨੂੰ ਬਰਕਤਾਂ ਦੇ।